नहीं नहीं फाड़ लेने बाद चो कोक के पहले ओमानी नज़ारे तो ਜਿਹੜੀ ਬੀਬੀ ਵਿੱਚ ਬੈਠੀ ਆ ਉਹ ਵੀ ਬਣਾਉਂਦੀ ਪਈ ਵੀਡੀਓ ਸਾਡੇ ਕੰਮ ਹੈ ਤੇ ਸਾਨੂੰ ਜਗ੍ਹਾ ਵੀ ਜੇ ਲੱਭਣੀ ਹੈ ਤਾਂ ਸਮਾਨ ਵੀ ਸਾਡਾ ਉੱਥੇ ਪਿਆ ਚੁੱਕਿਆ ਉਹ ਕਹਿੰਦੇ ਉਹ ਸੁੱਤੇ ਵਿੱਚ ਤੋੜ ਕੇ ਧੀਰ ਗਏ ਜੀ ਗੱਡੀਆਂ ਜੋੜ ਦਿੱਤੀਆਂ ਬੋਲ ਦਿਓ ਭੈਣ ਬੋਲ ਕਰਤਾ ਲੱਗਣੀ ਕੋਈ ਅੱਗੇ ਹੋਣੀ ਹੈ ਕੋਈ ਪਿੱਛੇ ਹੋਣੀ ਹੈ ਗੱਡੀ ਟਾਈਮ ਹੁਣ ਤੇ ਲੱਗਦੀ ਹੈ ਵਾਪਸ ਇਹਨਾਂ ਗੱਡੀਆਂ ਦਾ ਮੈਂ ਕਰ ਲਾਣੀਆਂ ਨੇ ਦੋਵਾਂ ਦੇ ਨਾਲ ਦੋਵਾਂ ਮਧੇਰਾਂ ਦੀਆਂ ਗੱਡੀਆਂ ਦੋ ਇਹ ਉੱਚੇ ਬੰਦੇ ਦੀ ਹਰ ਮੋੜ ਤੇ ਠਾੜਦੀ ਹੋਏ ਇਹ ਗੱਡੀ ਦਾ ਲੱਗ ਗਈ ਪਿੱਛੇ ਰੱਖਦੇ ਆਨੇ ਪਿੱਛੇ ਰੱਖ ਰਮ ਧੀਰੇ ਭਾਂ ਤਾਂ ਜੋ ਮਰਜ਼ੀ ਪਾਸ ਕਰਕੇ ਗਿਆ ਤਾਂ ਛੁੱਟਿਆ ਪਾਸ ਕੀਤੀ ਹੈ ਫਿਰ ਜੇ ਚੱਲ ਉਹ ਇਹਨਾਂ ਮਧੇਰ ਉਹ ਜੋ ਮਰਦੀ ਹੈ ਮਧੇਰ ਜਿਹੜਾ ਮਰਦੀ ਮਧੇਰ ਆਇਆ ਤੇ ਛੁੱਟੇ ਨਾਲ ਆਏ ਨੇ ਨਾ ਉਹਦੀ ਥਾਲਟੀ ਵਾਸਤੇ enjoy ਕਰਦੇ ਨਹੀਂ ਉਹ ਵੀ ਆਈ ਨਾ ਅੱਛਾ ਹੁਣ ਇਹ ਕਿਤੇ ਲਾਗੇ ਲੋਗੇ ਲੱਗੀ ਹੈ ਤੇ ਵੇਖੀਏ ਅਬਦੁਲ ਹਕੀਮ ਕਿੱਥੇ ਹੈ ਇਹ ਹੋ ਗਿਆ ਬੰਦ ਬਸ ਹਾਂ ਉਹਦੇ ਕੋਲ ਪੈਸੇ ਤਰਤੀਬ ਲਈਏ ਤੈਨੂੰ ਆਖੇ ਸਾਨੂੰ ਸਲਾ ਲੈ ਲਾ ਗਿਆ ਸਲਾ ਲੈ नहीं नहीं फाड़ लेने बाद चो कोक के पहले ओमानी नज़ारे तो दाज पुट्टिया सारा किधर ऐसे इकट्ठा हो जाता आह भैन दी माणिया दी एंट्री वे तू ना बनाइए खुद ही
ਬਾਬੇ ਸਾਡੇ ਦੇ ਜਾਬੇ ਉਹ ਸਾਡੀ ਕਮਰ 'ਚ ਨਾ ਜਾਬੇ ਕਿਤੇ ਉਹ ਪਹਿਲੀ ਗੱਡੀ ਸਾਡੇ ਕੀ ਪਤਾ ਇਹਨੇ ਆਹੋ ਤੋੜਿਆ ਰੁੱਟੇ ਖੋਤੀ ਸਾਲਿਆ ਕਿਤੇ ਸੁੱਟ ਨਾ ਛੜੀ ਸਾਰੇ। ਪਟਾਕਾ ਫਸ ਗਿਆ ਜੀ ਉਹ ਬੰਦਾ ਕਿਹਨੇ ਦੇਖ ਲਾ ਉਹ ਡਿੱਗੇ ਨਹੀਂ ਪਤਾ ਬਸ ਬਸ ਉਹ ਸਾਡੇ ਵਾਲੇ ਦਫਾਰ ਵਾਲੇ ਆਏ ਨੀ ਉਹ ਪੈਪ ਨਹੀਂ ਫੜਿਆ। ਉਹ ਭਾਈ ਵੀ ਸਾਡੀ ਉਹਨੇ ਅੱਗੇ ਜਦੋਂ ਸਿਗਨਲ ਵਿੱਚ ਲਾਈ ਉਹ ਨਾ ਵੇ ਮਾੜੀ ਤੋੜ ਛੜੀ ਉਹ ਪਹਿਲਾਂ ਉਹ ਵੇਖ ਨਾ ਇੱਕ ਜਾ ਰਿਹਾ ਤੇ ਇੱਕ ਆ ਰਿਹਾ ਉਹ ਵੇਖ ਕਿੱਥੋਂ ਤੱਕ ਪਿਆ। ਉਹ ਲਾਣੀ ਨੇ ਤੇ ਫੇਰ ਹੀ ਉੱਤੋਂ ਚੇਅਰ ਲਿਫਟ ਤੋਂ ਘਲਣੇ ਨੇ ਨਾ ਬੰਦੇ। بسم الله الرحمن غدا برودا ونواميسه بعزمه وسنه في الدين مو يبيات شعري تغنى نظم ضمره والفن فنه يخطط ويرسم ويوعد ويتقن طري على الناموس من صغر سنه كان على هجنه الغديرات تزمن جات نواميسك على غير منه شعر مع الزود والطيب والبن يوم انك اللي
السلطان بن حمدان رمز الطب سلام ما ساق له يزهه لا حضر ابن الرباعي تقال مطلوب العريس سعيد ابو خيت مطلوب العريس مطلوب يا العريس لازم ਉਹਨਾਂ ਨੂੰ ਬੁਲਾਉਂਦਾ ਨਾ ਪਿਆ ਉਹਨੂੰ ਬੁਲਾਉਂਦਾ ਪਿਆ ਉਹ ਜਿਹੜਾ ਨਵਾਂ ਪਿਆ ਕਰਦਾ يستحق السلام بمحمد سعيد بالبشرى فرحنا يومها الشام صوت مطلوب وحاسب نازل احمد شباب مطلوبين حسن ايه عثمان बनवादा
ਇਨਸ਼ਾਅੱਲਾ ਇਨਸ਼ਾਅੱਲਾ ਇਹ ਵੇਖੋ ਪਤਾ ਹੈ ਸਾਨੂੰ ਅਸੀਂ ਵੀ ਮੇਲੇ ਆਏ ਆ ਅੱਛਾ ਉਹਦੇ ਕੋਲ ਟਾਈਮ ਲਿਆ ਸੀ ਪਹਿਲਾਂ ਤੇ ਹਿਸਾਬ ਲਾ ਜਿੱਦਾਂ ਤੱਕ ਕੈਮਰਾ ਚੱਲਦਾ ਰਹੇਗਾ ਉਨੀ ਦੇਰ ਤੱਕ ਆਉਂਦਾ ਥੋੜਾ ਜਿਹਾ ਹੋਰ ਕਰੀ ਹਾਂ ਉਹ ਨਹੀਂ ਘੰਟਾ ਉਹਨਾਂ ਦਾ ਵੇਖ ਕੇ ਆਇਆ ਤੇ ਤਾਂ ਹੀ ਕੀਤਾ ਇਹਦਾ ਭੈਣ ਮੇਲਾ ਤੇ ਹੁਣ ਤੂੰ ਵੇਖਿਆ ਨਾ ਅੱਗੇ ਤੇ ਤੁਸੀਂ ਬਣਾਉਂਦੇ ਹੋਵੇ ਮੈਂ ਤਾਂ ਉਦੋਂ ਹੀ ਆਖਿਆ ਮੈਂ ਕਿਹਾ ਤੂੰ ਕਦੇ ਮੈਨੂੰ ਉੱਤੋਂ ਦਿੰਦਾ ਨਾ ਮੋਬਾਈਲ